हैं जनाब बाबा निके शाह सरकार के दरबार पे, यहाँ पे हाजिर है जनाब पट म्यूजिकल ग्रुप की जानिब से जुहैब नता वाला साथ में, और उनसे आइए बात करते हैं कि उनका करियर का शुरुआत कब से होगा। क्या हाल है जी आपका दरबार पे कब से हाजिर है? तकरीबन 15 साल हो माशाल्लाह से। और ये आपका करियर कब से स्टार्ट है? तकरीबन 20 साल से। बहुत अच्छी बात है। हम सबको मतलब दरबार पे एक लोगों के पास आना चाहिए, अपनी रूह को रूहानियत यहाँ पे मिलती है। आपके पास कितने इस वक्त शागिर्द हैं? हमारे 2-3 शागिर्द। माशाल्लाह जी। कलाम सुना मैं बाबा नूर शाह जी का कलाम आपके सामने पेश कर रहा हूँ, सारे दोस्तों की नज़र कर रहा हूँ। बाबा नूर शावली सरकार करमत चा कर दे, बाबा नूर शावली सरकार करमत चा कर दे, मेरे दर ते दुखियार करमत चा कर दे, बाबा नूर शावली सरकार करमत चा कर दे, मेरे दर ते दुखियार करमत चा कर दे, ओ करमत चा कर दे।
भट्ट म्यूजिकल ग्रुप की जानिब से हमारे साथ दो गुलकार मौजूद हैं, अब्दुल रज़ाक नियाज़ी साहिब। आइए चलते हैं, उनसे बात करते हैं और उनसे कलाम भी सुनते हैं। अपना गाया ना कलाम पेश कर रहे हैं काबिले गौर। दस लगे कि इश्क किए इश्क ने किसे पीर फकीर किसे वली नु किसे दुनियादार नु माफ नहीं किया। कलाम पेश कर रहे हैं काबिले गौर जरा।
ਕੋਈ ਮੱਤੀ ਖੂਹ ਵਿੱਚ ਪਈਆਂ ਆਣ ਕਾਲਾ ਤਾਂ ਇਸ਼ਕ ਦੀਆਂ ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਸਾਡਾ ਇਹ ਸਿਟੀ ਐਫ ਐਸ ਡੀ ਨਿਊਜ਼ ਬਹੁਤ ਹੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਲੋਕ ਤੁਸੀਂ ਸਾਡੇ ਨਾਲ ਤਾਵਨ ਕਰੋਗੇ। ਸਾਡਾ ਇਹ ਚੈਨਲ ਹਰ ਉਸ ਟੈਲੈਂਟ ਨੂੰ ਪ੍ਰਮੋਟ ਕਰੇਗਾ ਜਿਹਨੂੰ ਕੋਈ ਨਹੀਂ ਟਾਈਮ ਦੇ ਰਿਹਾ, ਕਿਉਂਕਿ ਬੜੇ ਟੀ ਵੀ ਜਿਹੜੇ ਲੋਕ ਕਰਦੇ ਨੇ ਉਹ ਇਹਨਾਂ ਲੋਕਾਂ ਨੂੰ ਨਹੀਂ ਪਹਿਚਾਣਦੇ। ਅਸੀਂ ਹਰ ਕਸਬੇ 'ਚ ਹਰ ਮੁਹੱਲੇ 'ਚ ਜਾ ਕੇ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਦੇ ਹਾਂ। ਮੈਂ ਬੜਾ ਮਸ਼ਹੂਰ ਹਾਂ ਅਫਜ਼ਲ ਭੱਟ ਸਾਹਿਬ ਦਾ, ਇਹ ਅਫਜ਼ਲ ਭੱਟ ਮਿਊਜ਼ੀਕਲ ਗਰੁੱਪ ਵੀ ਨੇ, ਇਹਨਾਂ ਦੇ ਸਾਊਂਡ ਵੀ ਨੇ ਔਰ ਕਾਫੀ ਅੱਛੇ ਲੋਕ ਨੇ ਜੀ। ਭੱਟ ਸਾਹਿਬ ਮਿਹਰਬਾਨੀ, ਚੈਨਲ ਦੀ ਬਹੁਤ ਬਹੁਤ ਮਿਹਰਬਾਨੀ, ਆ ਕੇ ਦਰਬਾਰ 'ਤੇ ਪ੍ਰਮੋਟ ਕੀਤਾ ਫਨਕਾਰਾਂ ਨੂੰ, ਬੜੀ ਬੜੀ ਮਿਹਰਬਾਨੀ, ਸ਼ੁਕਰੀਆ। ਤਾਂ ਜੀ ਇਹਨਾਂ ਦੇ ਹੀ ਦੋ ਬੋਲ ਸਾਹਿਬ ਇਹਨਾਂ ਕੋਲੋਂ ਹੀ ਅਸੀਂ ਤਿਆਰ ਹੋ ਕੇ ਗਏ। ਅਬਦਰ ਜ਼ਾਕਿਰ ਸਾਹਿਬ ਉਸਤਾਦ ਸਨ। ਵਿੱਚ ਪਰਦੇਸਾਂ ਸਾਡਾ ਜੀ ਨਹੀਂ ਹੋ ਲੱਗਦਾ, ਸਾਡੇ ਨਾਚੀ ਇਸ ਚੈਨਲ ਨੂੰ ਬਹੁਤ ਬਹੁਤ ਸ਼ੁਕਰੀਆ। ਅਫਜ਼ਲ ਭੱਟ ਸਾਹਿਬ ਜਿਉਂਦੇ ਨੇ ਤੇ ਫਿਰ ਮਿਲਾਂਗੇ ਇਨਸ਼ਾਅੱਲਾ। ਸਾਡਾ ਮਿਊਜ਼ੀਕਲ ਪ੍ਰੋਗਰਾਮ ਇਫਤਤਾਹ 14 ਫਰਵਰੀ ਜੁੰਮੇ ਵਾਲੇ ਦਿਨ, ਨੈਕਸਟ ਜੁੰਮਾ ਜਿਹੜਾ ਆ ਰਿਹਾ ਹੈ, ਸਟਿਆਣੇ ਰੋਡ ਤੇ ਗੇਟਾਂ ਵਾਲੇ ਚੌਂਕ ਦੇ ਨਾਲ ਹੀ। ਸਾਰਿਆਂ ਦੋਸਤਾਂ ਨੂੰ ਅਸੀਂ ਦਾਵਤ ਦਿੰਦੇ ਹਾਂ ਕਿ ਪ੍ਰੋਗਰਾਮ ਵੀ ਦੇਖੋ, ਸਾਰੇ ਫਨਕਾਰ ਉੱਥੇ ਇਕੱਠੇ ਹੋਣਗੇ, ਸਪੈਸ਼ਲੀ ਭੱਟ ਸਾਹਿਬ ਆਪਣਾ ਗਰੁੱਪ ਲੈ ਕੇ ਆਣਗੇ। ਮੇਲੇ ਜਿਉਂਦਿਆਂ ਦੇ, ਪਾਕਿਸਤਾਨ ਜ਼ਿੰਦਾਬਾਦ।